ਉੱਚੀ ਆਵਾਜ਼ ਦੇ ਵਿੱਚ ਜੈਕਾਰਿਆਂ ਦੇ ਨਾਲ ਉਹਨਾਂ ਦਾ ਸਵਾਗਤ ਕਰੋ। ਕੈਪਟਨ ਅਮਰਿੰਦਰ ਸਿੰਘ ਜੀ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੀ, ਇੰਡੀਅਨ ਨੈਸ਼ਨਲ ਕਾਂਗਰਸ। ਅੱਜ ਲੋਕਾਂ ਦੇ ਦਰਮਿਆਨ ਆਏ, ਤੁਸੀਂ ਆਪ ਦੇਖਿਆ ਕਿ ਉਹਨਾਂ ਨੇ ਕੋਈ ਭਾਸ਼ਣਬਾਜ਼ੀ ਦੀ ਨਿਰਾਸ਼ ਕਰਨ ਦੀ ਬਜਾਏ ਉਹਨਾਂ ਦੀਆਂ ਲੋਕਾਂ ਦੀਆਂ ਜੋ ਸਮੱਸਿਆਵਾਂ ਸੀਗੀਆਂ ਉਹਨਾਂ ਨੂੰ ਸੁਣ ਕੇ ਉਹਨਾਂ ਨੂੰ ਐਡਰੈਸ ਕੀਤਾ ਗਿਆ। ਔਰ ਐਡਾ ਵੱਡਾ ਜ਼ਬਰਦਸਤ ਰਿਸਪੋਂਸ ਆ ਜਿੱਥੇ ਸਾਨੂੰ ਮਿਲਣ ਨੂੰ ਮਿਲਿਆ, ਲੋਕਾਂ ਦਾ ਦੇਖਣ ਨੂੰ ਮਿਲਿਆ। ਮੈਨੂੰ ਆਸ ਹੀ ਨਹੀਂ, ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜੀਆਂ ਸਾਡੀਆਂ ਦੋਵੇਂ ਲੋਕ ਸਭਾ ਸੀਟਾਂ ਨੇ ਇੱਥੋਂ ਦੀਆਂ, ਜਿਹਦੇ ਵਾਸਤੇ ਪ੍ਰੋਗਰਾਮ ਔਰਗਨਾਈਜ਼ ਕੀਤਾ ਗਿਆ ਸੀ, ਲੋਕ ਸਭਾ ਅੰਮ੍ਰਿਤਸਰ ਔਰ ਲੋਕ ਸਭਾ ਹਲਕਾ ਖਡੂਰ ਸਾਹਿਬ, ਬਹੁਤ ਵੱਡੀ ਸੀਟ ਦੇ ਨਾਲ ਕਾਂਗਰਸ ਪਾਰਟੀ ਇਹ ਦੋਵੇਂ ਸੀਟਾਂ ਜਿੱਤ ਕੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਝੋਲੀ 'ਚ ਪਾਉਣਗੇ, ਕੈਪਟਨ ਅਮਰਿੰਦਰ ਸਿੰਘ ਜੀ ਦੇ ਹੱਥ ਮਜ਼ਬੂਤ ਕਰਨਗੇ ਅਤੇ ਦੇਸ਼ ਦੇ ਵਿੱਚ ਸਤਿਕਾਰਯੋਗ ਰਾਹੁਲ ਗਾਂਧੀ ਹੋਣਾ ਦੇ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਫ਼ ਹੋ ਰਿਹਾ। ਔਰ ਅੱਜ ਦਾ ਜਿਹੜਾ ਇਕੱਠ ਸੀਗਾ, ਇਹ ਸ਼੍ਰੋਮਣੀ ਅਕਾਲੀ ਦਲ ਦੇ ਕਫਨ ਦੇ ਵਿੱਚ ਅਖੀਰਲਾ ਕਿੱਲ ਸਾਬਿਤ ਹੋਏਗਾ। ਇਹ ਲੋਕਾਂ ਨੇ ਆਪ ਮੁਹਾਰੇ ਆ ਕੇ ਇਸ ਗੱਲ 'ਤੇ ਮੋਹਰ ਲਾ ਦਿੱਤੀ ਹੈ। ਸਾਡਾ ਮੁਕਾਬਲਾ ਲੋਕ ਸਭਾ ਹਲਕਾ ਖਡੂਰ ਸਾਹਿਬ 'ਚ ਤਾਂ ਕਿਸੇ ਵੀ ਪਾਰਟੀ ਦੇ ਨਾਲ ਲੱਗ ਨਹੀਂ ਰਿਹਾ, ਕਿਉਂਕਿ ਦਿਨ ਬ ਦਿਨ ਜਿਹੜਾ ਹੈ ਕਾਂਗਰਸ ਪਾਰਟੀ ਦੀ ਹਰਮਨ ਪਿਆਰਤਾ ਜਿਹੜੀ ਚੜ੍ਹਤ ਹੈ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਦੇਖਣ ਨੂੰ ਸਾਫ਼ ਮਿਲ ਰਹੀ ਹੈ। ਇੱਥੇ ਹਾਲਾਤ ਖਰਾਬ ਹੋ ਚੁੱਕੇ ਸ਼੍ਰੋਮਣੀ ਅਕਾਲੀ ਦਲ ਦੇ ਇਸ ਸੀਟ ਦੇ ਉੱਪਰ ਕਿ ਪੰਥਕ ਸੀਟ ਜਿਹੜੀ ਕਹਿੰਦੇ ਸੀਗੇ, ਅੱਜ ਇਹਨਾਂ ਨੂੰ 9 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਖਡੂਰ ਸਾਹਿਬ 'ਚੋਂ ਕੋਈ ਲੋਕਲ ਉਮੀਦਵਾਰ ਤੱਕ ਨਹੀਂ ਮਿਲਿਆ। ਬਾਹਰਲੇ ਜ਼ਿਲ੍ਹੇ ਤੋਂ ਲਿਆ ਕੇ ਬੀਬੀ ਜਗੀਰ ਕੌਰ ਹੋਣਾ ਨੂੰ ਇੱਥੇ ਉਮੀਦਵਾਰ ਬਣਾਉਣਾ ਪਿਆ। ਇਹ ਹਾਲਾਤ ਬਿਆਨ ਕਰਦੇ ਆ ਕਿ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੈ, ਕਾਂਗਰਸ ਪਾਰਟੀ ਚੜ੍ਹਤਲ ਹੈ, ਬੜਤਲ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਥਿਤੀ ਹੈ ਬਹੁਤ ਸਾਫ਼ ਹੋ ਜਾਵੇਗੀ। 19 ਤਰੀਕ ਵਾਲੇ ਦਿਨ ਲੋਕ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਬਹੁਮਤ ਕਾਂਗਰਸ ਪਾਰਟੀ ਦੀ ਝੋਲੀ 'ਚ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਇੱਥੇ ਮਜ਼ਬੂਤ ਕਰਨਗੇ ਅਤੇ ਕੇਂਦਰ ਦੇ ਵਿੱਚ ਸਤਿਕਾਰਯੋਗ ਰਾਹੁਲ ਗਾਂਧੀ ਹੋਣਾਂ ਦੇ ਹੱਥ ਮਜ਼ਬੂਤ ਕਰਕੇ ਨਰਿੰਦਰ ਮੋਦੀ ਦੀ ਸਰਕਾਰ ਨੂੰ ਚੱਲਦਾ ਕਰਨ ਦੇ ਵਿੱਚ ਪੰਜਾਬ ਦੇ ਲੋਕ ਅਹਿਮ ਯੋਗਦਾਨ ਪਾਉਣਗੇ। ਦੇਖੋ, ਮੈਂ ਹੁਣੇ ਹੁਣੇ ਤੁਹਾਨੂੰ ਇੱਕ ਗੱਲ ਬੜੀ ਜ਼ਿੰਮੇਵਾਰੀ ਦੇ ਨਾਲ ਕਹੀ ਹੈ ਕਿ ਜਿਹੜੀ ਇਹ ਸੀਟ ਅਕਾਲੀ ਦਲ ਹਮੇਸ਼ਾ 1 ਨੰਬਰ ਦੀ ਕਹਿੰਦਾ ਸੀ, ਅੱਜ ਉਹ 1 ਨੰਬਰ ਵਾਲੀ ਸੀਟ ਜਿਹੜੀ ਹੈ ਸਭ ਤੋਂ ਪਹਿਲੀਆਂ 'ਚ ਜਿਹੜੀ ਹੈ ਕਾਂਗਰਸ ਪਾਰਟੀ ਨੇ ਜਿੱਤਣੀ ਹੈ। ਉਹ ਇੱਥੇ ਜਿਹੜੀ ਹਾਰ ਹੈ ਅਕਾਲੀ ਦਲ ਦੇ ਉਮੀਦਵਾਰ ਦੀ ਸਪਸ਼ਟ ਨਜ਼ਰ ਆ ਰਹੀ ਹੈ। ਲੋਕਾਂ ਵੱਲੋਂ ਨਾ ਤਾਂ ਕੋਈ ਵੱਡਾ ਰਿਸਪੋਂਸ ਉਹਨਾਂ ਨੂੰ ਮਿਲ ਰਿਹਾ। ਡਿੰਪਾ ਜੀ ਦੀ ਜਿਹੜੀ ਹਰਮਨ ਪਿਆਰਤਾ ਹੈ, ਕਾਂਗਰਸ ਪਾਰਟੀ ਦੀ ਜਿਹੜੀ ਹਰਮਨ ਪਿਆਰਤਾ, ਉਹ ਦਿਨ ਬ ਦਿਨ ਇਸ ਇਲਾਕੇ ਦੇ ਵਿੱਚ ਵੱਧ ਰਹੀ ਹੈ। ਔਰ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਇਹ ਸੀਟ ਜਿੱਤਾਂਗੇ, ਇਹ ਸਾਨੂੰ ਆਸ ਹੀ ਪੂਰਨ ਵਿਸ਼ਵਾਸ ਹੈ।